Hep sahada olsan bulardın. Hep bağın vurardın. Hep ਸਤਰ ਇੱਕ ਪਾਸੇ ਤੇ ਸੈਦ ਨੂੰ ਤੁਝੋ ਪਾਣੀ ਨਤਾਰ ਛੱਡਿਆ ਜਦੋਂ ਪਈ ਸੂ ਲੋੜ ਇਹ ਕੁਰਬਾਨੀਆਂ ਦੀ ਸ਼ਾਮ ਜਾਣ ਲਈ ਆਪਦ ਇਹ ਬਿਮਾਰ ਛੱਡਿਆ ਕਿਉਂਕਿ ਰੱਬ ਹੋਣ ਦਾ ਦਾਵਾ ਕਈਆਂ ਨੇ ਕੀਤਾ ਸ਼ਦਾਦ ਨਮਰੂਦ ਫਿਰਾਉਨ ਤੇ ਨਬੀ ਹੋਣ ਦਾ ਦਾਵਾ ਵੀ ਮਿਰਜ਼ਾ ਗੁਲਾਮ ਅਹਿਮਦ ਕਰਮਾ ਕਰ ਗਿਆ ਲੇਕਿਨ ਅੱਜ ਤਾਈਂ ਇਹ ਕਿਸੇ ਦਾਵਾ ਨਹੀਂ ਕੀਤਾ ਕਿ ਮੈਂ ਹੁਸੈਨ ਰੱਬ ਹੋਣ ਦਾ ਦਾਵਾ ਕੀਤਾ ਨਬੀ ਹੋਣ ਦਾ ਦਾਵਾ ਕੀਤਾ ਲੇਕਿਨ ਹੁਸੈਨ ਹੋਣ ਦਾ ਦਾਵਾ ਕਿਸੇ ਨਹੀਂ ਕੀਤਾ ਕਿਉਂ ਇਸ ਜਹਾਨ ਫਨਾ ਅੰਦਰ ਨਬੀ ਕੋ ਨੈਨ ਬਣਿਆ ਦਾਵਾ ਨਬੀ ਨਬਵਤ ਦਾ ਕਈ ਕਰ ਗਏ ਸੱਜਣਾ ਤੇ ਨਹੀਂ ਕੋਈ ਫਾਤਿਮਾ ਦਾ ਨੂਰੁਲ ਐਨ ਬਣਿਆ ਬਈ ਇਹ ਕੀ ਗੱਲ ਨਹੀਂ ਕੋਈ ਸਹਿਨ ਬਣਿਆ ਹੁਸੈਨ ਬਣਿਆ ਹਾਂਜੀ ਕੌਣ ਜਨਾਬ ਮਾਮੇ ਅਲੀ ਮਕਾਮ ਦਾ ਦੌਰ ਆਇਆ ਉਧਰ ਜਦੀਦ ਤਖਤ ਤੇ ਬਹਿ ਗਏ ਤੇ ਜਦੀਦ ਕਹਿੰਦੇ ਹੁਸੈਨ ਮੇਰੀ ਬੈਤ ਕਰੋ ਆਪ ਸੈਦਾ ਜ਼ੈਨਬ ਦੇ ਨਾਲ ਮਸ਼ਵਰਾ ਕੀਤਾ ਕਿ ਜਦੀਦ ਕਹਿੰਦਾ ਮੇਰੀ ਬੈਤ ਕਰੋ ਜੇ ਮੈਂ ਜਦੀਦ ਦੀ ਬੈਤ ਕਰ ਲਵਾਂ ਫਿਰ ਕੁਟੁੰਬਾਂ ਤੇ ਪਚ ਜਾਂਦਾ ਪਰ ਨਾਨੇ ਦਾ ਦਿਨ ਜਾਂਦਾ ਤੇ ਜੇ ਮੈਂ ਯਜ਼ੀਦ ਦੀ ਬੈਤ ਨਾ ਕਰਾਂ ਫਿਰ ਕੁਟੁੰਬਾਂ ਤੇ ਜਾਂਦਾ ਪਰ ਨਾਨੇ ਦਾ ਦਿਨ ਰਹਿ ਜਾਂਦਾ ਤੇ ਸੈਦਾ ਫਰਮਾਇਆ ਵੀਰ ਹੁਸੈਨ ਫਰਮਾਇਆ ਵੀਰਾ ਮੈਂ ਆਪਣੇ ਪੁੱਤਰ ਕੁਰਬਾਨ ਹੁੰਦੇ ਵੇਖ ਸਕਦੀ ਹਾਂ ਮੈਂ ਆਪਣੇ ਭਤੀਜੇ ਕੁਰਬਾਨ ਹੁੰਦੇ ਵੇਖ ਸਕਦੀ ਹਾਂ ਵੀਰਾ ਮੈਂ ਤੇਰਾ ਸਿਰਨੇ ਦੇ ਚੜਿਆ ਵੇਖ ਸਕਦੀ ਹਾਂ ਪਰ ਨਾਨੇ ਦਾ ਦੀਨ ਜਾਂਦਾ ਨਹੀਂ ਵੇਖ ਸਕਦੀ ਚਲੋ ਫਿਰ ਨਾਨੇ ਦੀ ਦੀਨ ਤਬਲੀਗ ਕਰਕੇ ਆਈਏ ਇੱਕ ਫਰਿਸ਼ਤ ਤਿਆਰ ਕੀਤੀ ਜਿਹਦੇ ਵਿੱਚ ਸਾਰੇ ਕਾਫਲੇ ਦਾ ਨਾਂ ਲਿਖਿਆ ਕਿਹਦਾ ਨਾਂ ਨਹੀਂ ਲਿਖਿਆ ਜਨਾਬ ਸੁਗਰਾ ਦਾ ਨਾਂ ਨਹੀਂ ਲਿਖਿਆ ਜਨਾਬ ਸੁਗਰਾ ਨੂੰ ਪਤਾ ਲੱਗਾ ਕਿ ਸਾਰੇ ਜਾ ਰਹੇ ਨੇ ਮੈਂ ਮਦੀਨੇ ਰਹਿ ਰਹੀ ਹਾਂ ਤੇ ਆਪ ਨੇ ਅਰਜ਼ ਕੀਤੀ ਕਿ ਆਪਾਂ ਹਜ਼ੂਰ ਨੂੰ ਵੀ ਨਾਲ ਲੈ ਚੱਲੋ ਤੇ ਜਨਾਬ ਪਾਕ ਇਮਾਮ ਫਰਮਾਉਂਦੇ ਨੇ ਕਿ ਸੂਰਾ ਬੇਟੀ ਥੱਕਦਾ ਮੈਦਾਨ ਕਰਬਲਾ ਵੀ ਜਲ
ਕਹਿੰਦੀ ਏ ਕੱਚਾ ਵਿੱਚ ਜਗ੍ਹਾ ਕੋਈ ਨਹੀਂ, ਤੂੰ ਬਿਮਾਰ ਏ ਤੇ ਨਾਲ ਨਹੀਂ ਜਾ ਸਕਦੀ। ਜਨਾਬ ਸੁਖਰਾ ਫਰਮਾਉਂਦੇ ਨੇ ਇਹ ਕਰਬਲਾ ਤੱਕ ਮੈਂ ਪੈਦਲ ਚੱਲੂਗੀ, ਔਰ ਤੁਝਸੇ ਨਾ ਕੋਈ ਸਵਾਰੀ ਮਿਲੂਗੀ, ਜਬ ਕਭੀ ਇਹ ਘਬਰਾਏਗਾ ਦਿਲ ਮੇਰਾ, ਮੈਂ ਦੇਖ ਲੂੰਗੀ ਅਲੀ ਅਸਗਰ ਕਾ ਚਿਹਰਾ। ਮੈਂ ਸਵਾਰੀ ਨਹੀਂ ਮੰਗਦੀ, ਮੈਂ ਤੇ ਪਾਣੀ ਨਹੀਂ ਮੰਗਦੀ, ਮੈਨੂੰ ਨਾਲ ਲੈ ਚਲੋ। ਤਾਂ ਫਰਮਾਇਆ ਸੁਖਰਾ ਕੋਈ ਗੱਲ ਨਹੀਂ, ਇੱਕ ਮਹੀਨੇ ਤੇਰਾ ਵੀਰ ਅਲੀ ਅਕਬਰ ਆ ਕੇ ਤੈਨੂੰ ਮਿਲਦਾ। ਫਰਮਾਇਆ ਜੇ ਭਾਜੀ ਇੱਕ ਮਹੀਨੇ ਤੋਂ ਪਹਿਲਾਂ ਮੇਰੇ ਵੀਰ ਨੂੰ ਘੱਲ ਦੇਣਾ, ਨਾ ਹੋ ਸਕੇ ਤੇ ਇੱਕ ਮਹੀਨੇ ਨੂੰ ਜ਼ਰੂਰ ਘੱਲ ਦੇਣਾ। ਤੇ ਸੁਖਰਾ ਨੂੰ ਕੌਣ ਦੱਸੇ ਕਿ ਤੇਰੇ ਵੀਰ ਜਾ ਰਹੇ ਨੇ, ਜਿਨ੍ਹਾਂ ਤੇਰਾ ਹਾਲ ਤੱਕ ਪੁੱਛਣ ਤੱਕ ਨਹੀਂ ਆਉਣਾ। ਇੱਕ ਮਹੀਨੇ ਦਾ ਵਾਦਾ ਕਰਨ ਵਾਲਾ ਵੀਰ, ਛੇ ਮਹੀਨੇ ਗੁਜ਼ਰ ਗਏ ਨੇ, ਸੁਖਰਾ ਦਾ ਹਾਲ ਪੁੱਛਣ ਤੱਕ ਨਹੀਂ ਆਇਆ। ਜਨਾਬ ਸੁਖਰਾ ਫਰਮਾਉਂਦੇ ਨੇ ਆਉਂਦੇ ਨੇ ਸਭ ਵਤਨੀ ਪਰਦੇਸੀ ਆਏ, ਤੂੰ ਵੀ ਅਕਬਰ ਬੋਲ ਮੁਹਾਰਾ, ਮਿੱਟ ਗਏ ਨੇ ਤੇ ਜਨਾਬ ਸੁਖਰਾ ਦੇ ਨੇ ਮਿੱਟ ਗਏ ਨਕਸ਼ੇ ਉਹ ਕਦਮ ਤੇ ਮੈਨੂੰ ਮੇਰਾ ਆਪੋ ਆਪਣੇ ਵੀਰ ਖਟਾਵਣ, ਸਮਝ ਭਰਾਵਾਂ ਮੋਈ ਮੈਥੋਂ ਆਪਣੇ ਵੀਰ ਇਸ ਵਾਸਤੇ ਕਿ ਉਹ ਭਰਾਵਾਂ ਮੋਈ ਆ ਕੇ ਦੱਸਾਇਆ ਫਿਰ ਸਕਦਾ। ਸੁਖਰਾ ਮਦੀਨੇ ਵਿੱਚ ਰਹਿ ਜਾਣ ਵਾਲੇ ਮਦੀਨੇ ਦੀਆਂ ਗਲੀਆਂ ਵਿੱਚ ਕਿਹੜੇ ਹਾਲੇ ਕਰਦੇ ਨੇ ਜੀ ਸਤੀ